A South Asian Canadian channel. कैप्टन सरकार दे साबका मंत्री सुंदर श्याम अरोड़ा नू पंजाब विजिलेंस दे AIG आमदन तो वध जायदाद दे मामले च विजिलेंस अधिकारी नू 1 करोड़ रुपए की पेशकश की गई। 50 लाख रुपए एडवांस लैके चंडीगढ़ पहुंच गया जिथे उसनू गिरफ्तार कर लिया गया। विजिलेंस ब्यूरो पंजाब ने साबका मंत्री सुंदर श्याम अरोड़ा ते ब्यूरो दे एक सहायक इंस्पेक्टर जनरल नू 50 लाख रुपए की रिश्वत देन दा दोष लाया। विजिलेंस ब्यूरो दे मुख डायरेक्टर वरिंदर कुमार ने दस्या के इस संबंधी मनमोहन कुमार दे बयान 15 अक्तूबर नू साबका मंत्री खिलाफ भ्रिष्टाचार रोकू कानून दी धारा 8 तहत परचा दर्ज कीता गया सी। मुख निर्देशक ने कहा कि AIG मनमोहन कुमार ने शिकायत कीती है कि अरोड़ा ने 14 अक्तूबर नू उस नाल मुलाकात कीती है ते उस विरुद्ध दर्ज कीती विजिलेंस चार्ज दे विच पक्ष लैण लई उस नू 1 करोड़ रुपए दी पेशकश कीती है। ਜਿਹੜੇ ਮਿਨਿਸਟਰ ਹੈਗੇ ਫਾਰਮਰ ਇਹਨਾਂ ਦੇ ਖਿਲਾਫ ਇੱਕ ਤਾਂ DA ਦਾ ਕੇਸ ਜਿਹੜਾ ਡਿਸਪ੍ਰੋਪੋਰਸ਼ਨੇਟ ਅਸੈਟਸ ਹੈ ਉਹਦਾ ਕੇਸ ਦੀ ਜਿਹੜੀ ਵਿਜੀਲੈਂਸ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਪਲੱਸ ਕੁਝ ਹੋਰ 2-3 ਜਿਹੜੀਆਂ ਇਰੈਗੂਲਰਿਟੀ ਸੀ ਇਹਨਾਂ ਦੇ ਜਿਹੜੇ ਟਰਨਓਵਰ ਦੇ ਦੌਰਾਨ ਹੋਇਆ ਉਹਦੀ ਵੀ ਵੈਰੀਫਿਕੇਸ਼ਨ ਚੱਲ ਰਹੀ ਸੀ ਤੇ ਉਹਨਾਂ ਤੋਂ ਬਚਣ ਲਈ ਇਹਨਾਂ ਨੇ 14 ਤਰੀਕ ਨੂੰ ਇਹਨਾਂ ਨੂੰ ਕੰਟੈਕਟ ਕੀਤਾ ਜਿਹੜੇ AIG ਮਨਮੋਹਨ ਕੁਮਾਰ ਸੀ ਵਿਜੀਲੈਂਸ ਦੇ हाँ विजिलेंस दे फ्लाइंग स्क्वाड दे जिहड़े ए जिहड़ियां DA दा केस ते जिहड़ियां इनक्वायरियां है सुपरविजन ते कर रहे गए सी जी ते इन्हां नूं कॉन्ट्रैक्ट करके कहा कि मैं तुहाडे घर आना वां ते ए फिर इन्हां दे घरे आ गए 14 नूं सवित्री इनक्लेव रहिंदे हैगे ते पाणी थोड़ी बहुती इन्हां दी जान पछाण हैगी सी ओह इन्हां ने घरेलू गल्लां फिर नाल ही इन्हां ने शुरू करती गल कि तुसीं मैनूं इस केस जिहड़े हैगे मेरे केसां च मेरी मदद करो मैनूं कढवाओ ਤੇ ਇਹਦੇ ਲਈ ਮੈਂ ਤੁਹਾਨੂੰ 1 ਕਰੋੜ ਰੁਪਇਆ ਵੀ ਦੇ ਦੇਵਾਂਗਾ ਤੇ ਇਹਨਾਂ ਨੂੰ ਹੈਰਾਨ ਹੋ ਗਿਆ ਕਿ ਇਹ ਕੀ ਗੱਲ ਹੋ ਗਈ ਹੈ ਤਾਂ ਮਿਲਣ ਆਏ ਸੀ ਇਹਨੂੰ ਕੋਈ ਗੱਲ ਤੇ ਕਹਿੰਦਾ ਮੈਂ ਤੁਹਾਨੂੰ ਕੱਲ੍ਹ ਆ ਕੇ 50 ਲੱਖ ਰੁਪਇਆ ਦੇ ਦਾਂਗਾ ਬਾਕੀ ਫਿਰ ਮੈਂ ਬਾਅਦ 'ਚੋਂ ਦੇ ਦਾਂਗਾ ਸੋ ਉਹ ਕਹਿ ਕੇ ਨਿਕ ਚਲੇ ਗਏ ਇਹਨਾਂ ਦੇ ਘਰੋਂ ਫਿਰ ਇਹਨਾਂ ਨੇ ਫਿਰ ਸਾਡੇ ਨੋਟਿਸ ਲਿਆਂਦੀ ਮਨਮੋਹਨ ਕੁਮਾਰ ਜੀ ਨੇ ਕਿ ਇਹ ਗੱਲ ਹੋਈ ਹੈ ਅਸੀਂ ਤਾਂ ਸ਼ੌਕ ਰਹਿ ਗਏ ਕਿ ਇਹ ਕੰਮ ਕਿਹੜੇ ਚੱਕਰਾਂ 'ਚ ਪੈ ਗਏ ਨੇ ਹੈ ਅਤੇ ਅਸੀਂ ਕਿਹਾ ਕਿ ਨਹੀਂ ਹੈ ਫਿਰ ਇਸ ਤਰ੍ਹਾਂ ਜੇ ਜਿਹੜੇ ਹੈਗੇ ਇਹਦੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈਗੀ ਹੈ ਅਤੇ ਉਸ ਬੇਸ 'ਤੇ ਇਹਨਾਂ ਦੀ ਇਨਫੋਰਮੇਸ਼ਨ ਦੇ ਬੇਸ 'ਤੇ ਇਹਨਾਂ ਦੀ ਜਿਹੜੀ ਰਿਟਰਨ ਐਪਲੀਕੇਸ਼ਨ ਕੰਪਲੇਂਟ ਆ ਉਹਦੇ ਬੇਸ 'ਤੇ ਅਸੀਂ ਕੇਸ ਰਜਿਸਟਰ ਕਰਕੇ ਜਿਹੜਾ ਰਿਵਰਸ ਟਰੈਪ ਇਹਨੂੰ ਕਹਿੰਦੇ ਹੈਗੇ ਆ ਉਹ ਅਸੀਂ ਲਗਾ ਦਿੱਤਾ DSP ਅਜੇ ਸ਼ਰਮਾ ਇਹਨਾਂ ਦੇ ਅੰਦਰ ਇੱਕ ਟੀਮ ਕੰਸਟੀਟਿਊਟ ਕੀਤੀ ਜਿਹਦੇ 'ਚ 2 ਜਿਹੜੇ ਹੈਗੇ ਆ ਸਰਕਾਰੀ ਗਵਾਹ ਵੀ ਰੱਖੇ ਅਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀ ਮੰਤਰੀ ਨੇ ਕਿ ਮੈਂ ਆਵਾਂਗਾ ਅਗਲੇ ਦਿਨ ਅਤੇ ਇਹ ਆ ਕੇ ਇਹਨਾਂ ਨੇ ਇਹਨਾਂ ਨੂੰ ਕੰਟੈਕਟ ਕੀਤਾ ਕਿ ਮੈਂ ਇੱਥੇ ਆ ਗਿਆ ਵਾਂ ਅਤੇ ਇਹ ਘਰੇ ਨਹੀਂ ਸੀ ਇਹਨਾਂ ਨੇ ਕਿਹਾ ਮੈਂ ਘਰੇ ਨਹੀਂ ਹੈਗਾ ਤੁਸੀਂ ਇਸ ਜਗ੍ਹਾ 'ਤੇ ਆ ਜਾਓ ਅਤੇ ਉੱਥੇ ਅਸੀਂ ਆਲਰੇਡੀ ਇਹ ਟਰੈਪ ਲੇ ਕੀਤਾ ਹੋਇਆ ਸੀ ਜਿੱਥੇ ਇਹਨਾਂ ਨੇ ਬੁਲਾਇਆ ਸੋ ਇਟ ਵਾਜ਼ ਪ੍ਰੀ ਪਲੈਨਡ ਕਿ ਇਸ ਜਗ੍ਹਾ 'ਤੇ ਇਹਨਾਂ ਨੂੰ ਬੁਲਾਵਾਂਗੇ ਸੋ ਜਦੋਂ ਇਹ ਇੱਥੇ ਆ ਕੇ ਇਹਨਾਂ ਨੂੰ ਆ ਕੇ ਇਹਨਾਂ ਦੇ ਗੱਡੀ 'ਚ ਜਿਹੜੇ ਬੈਠ ਗਏ ਅਤੇ ਫਿਰ ਕਹਿਣ ਲੱਗ ਪਏ ਕਿ ਮੈਂ ਇਸ ਤਰ੍ਹਾਂ ਇਹ ਪੈਸੇ ਵਗੈਰਾ ਲਿਆਂਦੇ ਅਤੇ ਨਾਲ ਹੀ ਇਹਨਾਂ ਨੇ ਆਪਣੇ ਜਿਹੜਾ ਬੰਦਾ ਸੀ ਇਹਨਾਂ ਦੇ ਨਾਲ ਜਿਹੜਾ ਆਇਆ ਪੀਏ ਉਹਨਾਂ ਨੂੰ ਕਿਹਾ ਕਿ ਬੈਗ ਜਿਹੜਾ ਪੈਸਿਆਂ ਦਾ ਦੇ ਦਿਉ ਤੋ ਬੈਗ ਜਿਹੜਾ ਲਿਆ ਕੇ ਇਹਨਾਂ ਨੂੰ ਜਦੋਂ ਦੇਣ ਲੱਗੇ ਗੱਡੀ 'ਚ ਰੱਖਣ ਲੱਗੇ ਉਸ ਵੇਲੇ ਟੀਮ ਸਾਡੀ ਅਲਰਟ ਸੀ ਉਹਨਾਂ ਨੇ ਇਹਨਾਂ ਨੂੰ ਜਿਹੜਾ ਪੈਸੇ ਵੀ ਜਿਹੜੇ ਰਿਕਵਰ ਕਰ ਲਏ ਨਾਲ ਹੀ ਇਹਨਾਂ ਦੀ ਅਰੈਸਟ ਵੀ ਕਰ ਲਈ ਸਰ ਕਿਸ ਤਰ੍ਹਾਂ ਦਾ ਬੈਗ ਸੀ ਅਤੇ ਕਿੱਦਾਂ ਕਿਹੜੇ ਨੋਟ ਸੀਗੇ ਨੋਟ ਤਾਂ ਕੋਈ 2000 ਦੇ ਸੀ ਕੁਝ 500 ਦੇ ਨੋਟ ਹੈਗੇ ਸੀ ਸਰ ਇਹ ਇਲਜ਼ਾਮ ਸਟਾਰਟ ਕੀਤਾ ਗਿਆ ਜੀ ਦੋ ਤਿੰਨ ਚੀਜ਼ਾਂ ਨੇ ਸਰ ਇੱਕ ਤੋਂ ਅੱਜ ਤੋਂ ਜ਼ਿਆਦਾ ਸੰਪਤੀ ਜਿਹੜੇ 2-3 ਦਿਨ ਪਹਿਲਾਂ ਵੀ ਇੱਥੇ ਪਹੁੰਚੇ ਸੀਗੇ ਤੁਸੀਂ ਬੁਲਾਇਆ ਸੀਗਾ ਇਨਵੈਸਟੀਗੇਸ਼ਨ ਵਾਸਤੇ ਇਸ ਤੋਂ ਇਲਾਵਾ ਵੀ ਹੋਰ 2-3 ਜਿਹੜੇ ਇਲਜ਼ਾਮ ਲੱਗੇ ਉਹਨੇ ਕਿਹੜੇ ਉਹਦੇ ਤੇ ਚੱਲਦਾ ਸੀ ਦੇਖੋ ਉਹ 'ਚ ਕੁਛ ਇਹਨਾਂ ਨੇ ਇਹਨਾਂ ਦੇ ਟਰਨਓਵਰ ਸਮਾਂ ਪਹਿਲਾਂ ਦੱਸਿਆ ਕਿ ਪੰਜਾਬ ਸਟੇਟ ਇੰਡਸਟਰੀਅਲ ਜਿਹੜੀ ਐਕਸਪੋਰਟ ਕਾਰਪੋਰੇਸ਼ਨ ਹੈਗੀ ਉਹਨਾਂ ਦੇ ਕੁਛ ਜਿਹੜੀ ਜ਼ਮੀਨ ਸੀ ਉਹ ਇਹਨਾਂ ਨੇ ਜੋ ਸਾਨੂੰ ਪ੍ਰੀਲਿਮਿਨਰੀ ਫਾਈਂਡਿੰਗ ਹੈਗੀ ਹੈ ਕਿ ਗਲਤ ਉਹਦੀ ਇੰਡਸਟਰੀਅਲ ਜ਼ਮੀਨ ਨੂੰ ਉਹਦੇ ਜਿਹੜੇ ਪਲਾਟਸ ਵਗੈਰਾ ਕੱਟ ਕੇ ਦੇ ਦਿੱਤੇ ਗਏ ਇੱਕ ਇਹਨਾਂ ਦਾ JCT ਦੀ ਕੋਈ ਜਗ੍ਹਾ ਹੈਗੀ ਸੀ ਉਹ ਵੀ ਅਸੀਂ ਬੇਸਿਕਲੀ ਉਹ ਅਭੀ ਵੈਰੀਫਿਕੇਸ਼ਨ ਉਹਦੀ ਚੱਲ ਰਹੀ ਹੈ ਪਲੱਸ ਇੱਕ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਜਿਹੜਾ ਕੇਸ ਚੱਲ ਰਿਹਾ ਹੈਗਾ ਸੋ 2-3 ਇਸ਼ੂ ਹੋ ਗਏ ਸੀ ਜਿਹੜੇ ਇਹਨਾਂ ਦੇ ਸਰ ਗ੍ਰਿਫਤਾਰ ਕਿੱਥੋਂ ਕੀਤਾ ਗਿਆ
गिरफ्तार है कॉस्मो कॉस्मो कॉस्मो। A South Asian Canadian channel.